पीढ़ी प्यार है, दिनों दिन वादा जा रहा है। मैं धन्यवाद करूंगी भैन जी का, जिन्हां ने उहदियां दिल दियां गहराइयां तो एक नोटबुक लिखी है सिद्धू बारे, उहदे विच कवितावां लिखियां ने, बहुत ही भावुक कवितावां ने। ते साडे वीर जी आए है, उन्होंने बहुत सोहना बोलिया, उन्होंने दिल च दर्द है, वह समझते हैं सारा कुछ। भी पहला तो आप सिद्धू के गीत सुन सुन के छड़ी गए, असं भी सुन सुन के छड़ी गए, आ जाता सी गीत सुन लेंदे सी, छड़ देंदे सी गीत बना के, पर जदों हुण उहदे एक एक शब्द नूं वाचदे आ तां पता लगदा हैगा वी उह बिल्कुल सच बोली जांदा सी। बाकी तुहानूं इन्हां ने सारा कुछ दसता, जिहड़े कहिंदे हैगे कुछ कहिंदे सी वी सिद्धू नूं सिद्धू दी की देना है, जिहदे सिर ते पग नहीं बाल नहीं बैठा बहस कर रहा सी, उह बोलना तो नहीं चाहते सी, असं भी अगले नूं थोड़ी जी फेम मिल जाती है, पर फिर भी दुख होंदा जदों किसी नूं कोई समझदा नहीं भी सिद्धू की तुलना गुरु नानक देव जी ना करते हैं। अस तो पहला कह दें हमने, सानू सारे कहते हैं भी गुरु गोबिंद सिंह जी ने चार बच्चे वारे से, असं कहा भाई साढ़े च उन्नी शक्ति नहीं हैगी, वह तो गुरु सी, दानी सी, साढ़े च उन्नी शक्ति नहीं हैगी, पर जे असी उन्होंने ऐ कहता भी उन्होंने फलसफ्या चलते सी, भाई उन्हें सिद्धू ने खेती का खेड़ा नहीं छड़ाया, भाई उन्होंने की लोड़ सी इतने खेती करन दी, टिब्बे च मत्था मारन दी, ट्रैक्टर से बैठन दी, उहदे कोल तां सारा कुछ सी, नेम सी फेम सी पैसा सी, उहनूं की लोड़ सी। वो जिहड़ा जूत बेचारा भटकया होया सी, नशा पत्तिया ते चल लग रहे सी जवाक, जां भटकदे फिरदे सी नौकरियां नूं फिरदे सी, वो कहिंदे सी सारा कुछ इत्थे ही है, जे आपां खेती भी करांगे खेती चों भी बहुत कुछ मिलदा है। अज अफसोस भी साडा जवाक नहीं हैगा, ऐदू रब सानू फसल ना दिंदा, उन्हां दी बीजी हुई फसल अज साडी 80-85 मण पक्की जीरी ढली है, सवेर दा मूड खराब है भी, जे अज कितें उह हुंदा तां धरती ते पैर ना लगदा, जिहड़ा उह कहिंदा हुंदा सीगा वी इन्ना तां मैनूं शो ला के मज़ा नहीं आउंदा जिन्ना मैनूं कणक दी ट्राली जां चौलां दी ट्राली वेच के मज़ा आउंदा। दूसरी है जिहड़े कहिंदे सीगे वी उहने उहदी की देणा है, वो तो हजे शुरुआत सी, उन्हें एक 8000 सवालों की ऐप बनाउनी सी, साडे वीर जी दीपक ने उद्दे मैनूं कहिंदे तुसीं ले जा सकदे हो, जिहदी फोटो खिच के ले जा सकदे हो, उहदे विच उहने कहा सी वी गुरबाणी दे जिस विच एक सवाल दे चार उत्तर दित्ते जाणगे, जिन्हां नाल बच्चों सिक्खी वल प्रेरित करना सी, उसकी सोच देखो कित्थों तक सी, सानूं पता भी नहीं सी कि वह की करना चाहुंदा सी, रब ने समा बहुत थोड़ा दिता पर उसके सुपने बहुत वड्डे सी। उन्होंने फिर मैनूं एक ये भी दिखाया, कहिंदे वी भैन जी उन्होंने कहा सी कहिंदा वी इदां दे प्रश्न क्वेश्चन लिखो भी जपजी साहब दे रचनहार कौन ने, उन्होंने विचों चार सीगे वी गुरु अर्जन देव जी, गुरु नानक देव जी, गुरु अर्जन देव जी, गुरु रामदास जी, रचनहार कौन सी, कहिंदे श्री गुरु नानक देव जी। भी मतलब उन्हें 8000 सवालों की ऐप बनाई सी, जिन्हें उन्हों जबकि उन्होंने कोई इन्ना ज्यादा बेचारा वो गुरबाणी नाल जुड़िया नहीं होया सी, पर वो जोड़ना चाहुंदा सी। देखो जी हुण वो 8000 सवाल साडे जवाकां दे बच्चों के दिमाग के 8000 चो 100 भी जाता तो बच्चों के कितना वधिया असर छड़दा। पर मैं उन्होंने इन्ना दसना चाहनी हाँ, जेडे फेसबुक से बैठ के बोलते हैं भी उन्होंने तो एड्डी उच्ची सुची सोच से, जब सानू पता है जे मालक को पता, तुम हमें बिना मतलब का इशू ना बनाया करो, तुम वो फलसफिया, मैं तो कह रही हूँ सारी दुनिया गुरु नानक देव जी के फलसफिया चले तो बहुत वधिया गल है, दूजा च नुक्स क्ढण नालों पहला अपने वल झाती मारिया करो। बाकी सानू सारा इन्होंने दसता, 5 महीने हो गए राजा सानू आए, हफ्ते असं इन्ना कलाने बिलकने रोने, किसी ने कोई कन्न ते जूं नहीं सरकदी बिना पब्लिक तो, बेचारे रोज दी रोज इन्ने इन्ने आके बाहरले देश तो इंग्लैंड तो स्विट्जरलैंड तो कैनेडा अमेरिका तो इन्नी इन्नी फैमिलियां आउंदियां ने, बेचारियां रो रो के बुरा हाल हो जाता उन्हां दा भी हो जाता साडा भी हो जाता, पर सरकारां ते कोई असर नहीं होया, ना सानू साडियां कोर्टां ते विश्वास है, ना सानू साडे प्रशासन ते विश्वास है, ना सानू साडियां सरकारां ते विश्वास है। आपां सारयां ने किड्डे हौसले नाल सरकार चुनी सी वी अजकी बदलाव आऊगा भी कुछ ना कुछ हो सकता वधिया हो जाए, पर वो अपनियां उम्मीदां ते करे नहीं उतरे, बहुत सट भज्जी है। बस हुण तां तुसीं वी साडा सहारा हो, तुहाडी ताकत साडा हौसला, तुहाडा हौसला साडी ताकत, नहीं तां जिहदा हुण हर जवाक 29 साल का जवाक चल जाए ना इस दुनिया तो मंजे चो नहीं उठते माँ प्यो, पर सोडा जिहड़ा हौसला है तुसीं सानू ठा रखे, तुसीं आउंदे हो असीं उठते हाँ।
फिर सानू हौसला होंगे भी जड़ा जिड़ी कमाई साडा बेटा कर सके करके गया वो किसी किसी के हिस्से आँदी है तुसी उहदी कमाई हो। इस करके सानू आपदे बच्चे ते प्राउड फील होंगे माण महसूस होंगे भी इह जी मरनी हर कोई मरे जिहदे वांगर इन्नी कमाई खड़ी है उहदी। ਇਹ ਕਮਾਈ ਹੈ ਪੈਸਾ ਨਹੀਂ ਕੋਈ ਕਮਾਈ ਹੁੰਦਾ ਜਿਹੜਾ ਕੋਈ ਚਾਰ ਬੰਦੇ ਕਮਾ ਕੇ ਜਾਂਦਾ ਹੈ ਉਹ ਕਮਾਈ ਹੁੰਦੀ ਹੈ। ਅਸੀਂ ਉਹ 'ਤੇ ਮਾਣ ਮਹਿਸੂਸ ਕਰਦੇ ਹਾਂ ਤੁਹਾਨੂੰ ਸਲੂਟ ਕਰਦੇ ਹਾਂ ਜਿਹੜੇ ਤੁਸੀਂ ਹਰ ਐਤਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੋ ਅਤੇ ਸਾਡੀ ਤਾਕਤ ਨੂੰ ਵਧਾਉਂਦੇ ਹੋ। ਇੰਨਾ ਕੁਛ ਕਹਿੰਦੀ ਹੋਈ ਖਿਮਾ ਦੀ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਚੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਅਰਜ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। वैसे तो पहली सभा के आप सारा कुछ जो कहना कहना सी जो दिल के बलबले से कह चुके हैं पर इस बार आप संगत का धन्यवाद ही करना है या आप सिद्धू बारे करना क्योंकि सिद्धू ने जेड़ा मकाम हासिल किया हूँ तक मैं सरकारा भी दसना चाहना भी कनेडा वर्गिया गौरमेंट ਉਹਨੂੰ ਇੰਡੀਆ ਦਾ ਸਿੰਗਰ ਨਹੀਂ ਮੰਨਦੀਆਂ ਇੰਡੋ ਕੈਨੇਡੀਅਨ ਸਿੰਗਰ। ਔਰ ਤੁਸੀਂ ਕੀ ਕਰ ਰਹੇ ਹੋ ਤੁਸੀਂ ਸਿੱਧੂ ਦੇ ਨਾਂ ਨਾਲ ਗੈਂਗਸਟਰ ਜੋੜ ਨੂੰ ਫਿਰਦੇ ਹੋ ਥੋੜ੍ਹਾ ਬਹੁਤਾ ਆਪਦੇ ਪੀੜ੍ਹੀ ਥੱਲੇ ਸੋਟਾ ਫੇਰ ਲਿਓ। ਇੱਕ ਪਾਸੇ ਕਹਿੰਦੇ ਹੋ ਗੋਰੇ ਨੌਕਰੀਆਂ ਕਰਨ ਆਉਣਗੇ ਪੰਜਾਬ ਦੇ ਵਿੱਚ ਦੂਜੇ ਪਾਸੇ ਜਿਹੜੇ ਤੁਹਾਡੇ ਆਪਦੇ ਉੱਦਮੀ ਨੌਜਵਾਨਾਂ ਨੇ ਕਾਰੋਬਾਰ ਚਲਾਏ ਹੈ ਉਹਨਾਂ ਨੂੰ ਤੁਸੀਂ ਉਜਾੜਨ ਤੇ ਲੱਗੇ ਹੋਏ। ਸਾਧ ਸੰਗਤ ਜੀ ਇੱਥੇ ਕੋਈ ਫਿਲਮ ਦੀ ਸ਼ੂਟਿੰਗ ਕਰੀਏ ਅਸੀਂ ਵੀ ਕੀਤੀ ਹੈ ਮੂਸਾ ਜੱਟ ਦੀ ਅੱਜ ਉਹਦੀ ਕੋਈ NOC ਲੈਣੀ ਪੈਂਦੀ ਹੈ ਸ਼ੂਟਿੰਗ ਕਰਨ ਦੀ ਪ੍ਰਵਾਨਗੀ ਲੈਣੀ ਪੈਂਦੀ ਹੈ ਪ੍ਰਸ਼ਾਸਨ ਦੋ ਦੋ ਮਹੀਨੇ ਪ੍ਰਵਾਨਗੀ ਨਹੀਂ ਦਿੰਦਾ ਕੋਈ ਜਿਹਦੇ ਕੋਲ ਜਾਂਦੀ ਹੈ DC ਸਾਹਿਬ ਕੋਲ ਅਪਲਾਈ ਕਰਦੇ ਆ ਉਹ ਸੰਬੰਧਿਤ ਮਹਿਕਮਿਆਂ ਕੋਲ ਵਗ ਜਾਂਦੀ ਹੈ ਕਿਸੇ ਸਰਪੰਚ ਕੋਲ ਚੱਲ ਜਾਂਦੀ ਹੈ ਯਾਨੀ ਕਹਿਣ ਤੋਂ ਭਾਵ ਉਹਨਾਂ ਨੂੰ ਫਿਲਮ ਦੀ ਸ਼ੂਟਿੰਗ ਹੋ ਜਾਂਦੀ ਹੈ ਜਦੋਂ ਤੱਕ ਉਹਦੀ ਪ੍ਰਵਾਨਗੀ ਆਉਂਦੀ ਹੈ। ਦੂਜੇ ਪਾਸੇ UK ਵਰਗੀਆਂ ਕੰਟਰੀਆਂ ਤੁਸੀਂ ਜਿੱਥੇ ਮਰਜ਼ੀ ਬਾਜ਼ਾਰ 'ਚ ਜਾ ਕੇ ਕੈਮਰਾ ਕੱਢ ਦਿਓ ਵੀ ਇੱਥੇ ਸ਼ੂਟਿੰਗ ਕਰ ਦਿਓ ਪੁਲਿਸ ਆਊਗੀ ਆ ਕੇ ਟ੍ਰੈਫਿਕ ਦੀ ਡਿਊਟੀ ਸੰਭਾਲ ਲੈਣੀ ਹੈ। ਉਹਨਾਂ ਨੇ ਤੁਹਾਨੂੰ ਇਹ ਨਹੀਂ ਕਹਿਣਾ ਸਿਰਫ ਤੇ ਸਿਰਫ ਇਕੱਲੀ ਸੜਕ ਛੱਡ ਦਿਓ ਰਸਤਾ ਨਾ ਰੁਕੇ ਤੁਸੀਂ ਜਿਸ ਦੀ ਮਰਜ਼ੀ ਬਿਲਡਿੰਗ 'ਤੇ ਕਿਸੇ ਦੇ ਘਰੇ ਕਿਸੇ ਦੇ ਚੌਂਕ 'ਚ ਜਿੱਥੇ ਵੀ ਤੁਹਾਨੂੰ ਸ਼ੂਟਿੰਗ ਜਾ ਕੇ ਫਿਲਮਾਂ ਬਣਾ ਲਓ ਕਿਉਂ ਨਹੀਂ ਮੁਲਕ ਤਰੱਕੀ ਕਰਨਗੇ ਵੀਰ ਉਹ ਇੱਥੇ ਇਹ ਦੇਖਦੇ ਆ ਵੀ ਸ਼ੋਅ ਲਾ ਕੇ ਆਇਆ ਕੋਲੇ ਪੈਸੇ ਹੈ ਦੱਬਦੀ ਕਿੱਲੀ ਹੁਣ ਇੱਕ ਤਾਂ ਗੈਂਗਸਟਰ ਜੇਲ੍ਹ 'ਚੋਂ ਬੈਠਾ ਫੋਨ ਕਰ ਦੂਗਾ ਮੁੜ ਕੇ ਬੰਦਾ ਪਰਿਵਾਰ ਸਮਝੂ ਪਈ ਸਾਡੇ ਸੰਬੰਧਿਤ ਜਿਹੜੇ ਕਲਾਕਾਰ ਨੇ ਛੋਟੇ ਛੋਟੇ ਕਲਾਕਾਰ ਹੈ ਉਸ ਲੱਗੇ ਉਹਨਾਂ ਦੇ ਗਰੀਬ ਘਰਾਂ 'ਚੋਂ ਬੱਚੇ ਆਏ ਉਹ ਵਿਚਾਰੇ ਉਹਨਾਂ ਦਾ ਹੁਣਾ ਤੋਰੀ ਤਾਂ ਜੇਲ੍ਹ 'ਚੋਂ ਬੈਠਾ ਬੰਦਾ ਫੋਨ ਕਰਦਾ 40 ਲੱਖ ਰੁਪਈਆ ਦੇ ਉਹ ਕਹਿੰਦਾ 40 ਲੱਖ ਦਾ ਭਰਾਵਾ ਮੈਂ ਜ਼ਿੰਦਗੀ 'ਚ ਕਦੇ ਵੇਖਿਆ ਹੀ ਨਹੀਂ ਮੈਂ ਤਾਂ 20-50 ਹਜ਼ਾਰ ਰੁਪਇਆ ਸ਼ੋਅ ਲੈਣ ਵਾਲਾ ਬੰਦਾ ਮੈਂ 40 ਤੈਨੂੰ ਕਿੱਥੋਂ ਦੇ ਸਕਦਾ 40 ਤੋਂ 20 ਤੇ ਆ ਗਿਆ 2 ਲੱਖ ਤੇ ਆ ਗਿਆ ਹੌਲੀ ਹੌਲੀ ਉਹ ਕਹਿੰਦਾ ਜੇ ਤਾਂ ਕੋਈ 1500 ਫੋਨ ਪਾਉਣ 'ਚ ਫੋਨ ਆ ਤਾਂ ਮੈਂ ਪਵਾ ਦਿੰਦਾ ਮੇਰੇ ਕੋਲ ਇਦੋਂ ਵੱਧ ਹੈ ਹੀ ਨਹੀਂ ਕਹਿੰਦੇ ਚੰਗਾ ਫਿਰ ਨਤੀਜੇ ਭੁਗਤਣੀ 12 ਵਜੇ ਤੋਂ ਪਹਿਲਾਂ ਤਾਂ ਚੱਕਵਾਂ ਦਿਖਾ ਦੇਣਗੇ ਉਹ ਕਹਿੰਦਾ ਭਰਾਵਾ ਹੱਥ ਬੰਨ ਕੇ ਬੇਨਤੀ ਹੈ ਮੈਂ ਗਰੀਬ ਬੰਦਾ ਮੈਨੂੰ ਮਾਰੀ ਨਾ ਚੰਗਾ ਤੂੰ ਖਾਤਾ ਨੰਬਰ ਭੇਜ ਦੇ ਖਾਤਾ ਨੰਬਰ ਲੈ ਲਿਆ ਉਹਨੇ ਪੁਲਿਸ ਕੰਪਲੇਂਟ ਕਰਤੀ ਬੰਦਾ ਵੀ ਫੜ ਲਿਆ ਪੁਲਿਸ ਨੇ ਰਾਜੀਨਾਮਾ ਕਰਿਆ ਪੁਲਿਸ ਕੋਲ ਜਦੋਂ ਕੋਈ ਬੰਦਾ ਫਰੌਤੀ ਦੀ ਧਮਕੀ ਦੀ ਗੱਲ ਲੈ ਕੇ ਜਾਂਦਾ ਹੈ ਤਾਂ ਉਹਦੇ 384 ਦਾ ਪਰਚਾ ਦੇਣਾ ਬਣਦਾ ਵੀ ਉਹਦੀ ਜਾਂਚ ਕਰਨੀ ਬਣਦੀ ਹੈ ਉਹ ਕਿਉਂ ਇਸ ਤਰ੍ਹਾਂ ਕਾਨੂੰਨ ਨੂੰ ਹੱਥ 'ਚ ਲੈ ਕੇ ਖਿਲਵਾੜ ਕਰ ਰਿਹਾ ਜਿਹੜੇ ਬੰਦੇ ਨੂੰ ਜਿਹੜੇ ਪਰਿਵਾਰ ਦੇ ਵਿੱਚ ਇੱਕ ਵਾਰੀ ਤੁਹਾਨੂੰ ਧਮਕੀ ਮਿਲ ਗਈ ਤੁਸੀਂ ਮੁੜ ਕੇ ਸੌ ਨਹੀਂ ਸਕਦੇ ਜਵਾਕ ਸਕੂਲ ਭੇਜੋਗੇ ਤਾਂ ਡਰੋਗੇ ਇਕੱਲੇ ਕਹਿ ਰਹੇ ਪਾਣੀ ਧਾਣੀ 'ਤੇ ਜਾਓਗੇ ਤਾਂ ਡਰੋਗੇ ਯਾਰ ਇਹ ਕਿਹੜੇ ਲਾਲ ਆਰਡਰ ਦੀ ਗੱਲ ਕਰਦੇ ਨੇ ਇੱਕ ਕਤਲ ਕਰਨ ਤੋਂ ਬਾਅਦ ਇੱਕ ਬੰਦਾ 15 ਬੰਦੇ ਜੇਲ੍ਹ ਤੋਂ ਬਾਹਰ ਰੱਖ ਲੈਂਦਾ
मैं तुहानू साडे पिंड की गल दसदा, अज तो 8-10 महीने पहला साडे पिंड दे चिट्टे दा नामो निशान नहीं सी, पर हुण एक तां मैं सिक्योरिटी करके घरे वज जांदा, अगे गली गली फिरदा सी, जिथे मैनूं भिणक लग गया मैं नाल दी नाल चका दिंदा सी। हुण सब तो वध साडा दलित विहड़े ने जिहड़े ਉਹ ਸਭ ਤੋਂ ਵੱਧ ਲਪੇਟ ਦੇ ਵਿੱਚ ਆ ਗਿਆ, ਘਰ ਘਰ ਚਿੱਟਾ ਜਾਣ ਲੱਗ ਗਿਆ। ਕਰਮਾਂ ਦਾ ਜਵਾਕ ਬਚੂਗਾ ਕੋਈ ਚਿੱਟੇ ਤੋਂ, ਜਾਂ ਜਿਹੜੇ ਮਾਂ ਬਾਪ ਜ਼ਿਆਦਾ ਜਾਗਰੂਕ ਨੇ ਆਪਦੇ ਬੱਚਿਆਂ ਨਾਲ ਸਭ ਟਾਈਮ ਸਪੈਂਡ ਕਰਦੇ ਨੇ, ਨਾਲ ਰਹਿੰਦੇ ਨੇ, ਸ਼ਹਿਰ ਬਚ ਜਾਣਗੇ। ਪਰ ਵੀਰੋ ਪੰਜਾਬ ਨੂੰ ਖਾਲੀ ਕਰਾਉਣ ਦੀਆਂ ਜਿਹੜੀਆਂ ਸਿਆਸਤਾਂ ਨੇ ਦੋਹਰੀ ਮਾਰ ਪੈਣ ਲੱਗ ਗਈ। 5 ਗ੍ਰਾਮ ਤੱਕ ਜੇ ਪੁਲਿਸ ਪਰਚਾ ਦੇਣ ਤੋਂ ਵੀ ਕੰਨੀ ਕਤਰਾਉਂਦੀ ਹੈ, ਕਿਉਂਕਿ ਪਰਚਾ ਦੇਣ 'ਤੇ ਖਰਚਾ ਵੱਧ ਹੋ ਜਾਂਦਾ, ਮੁਲਾਜ਼ਮ ਦੀ ਜੇਬ 'ਚੋਂ ਪੈਸੇ ਪੈਂਦੇ ਨੇ, ਅਗਲਾ ਕਹਿੰਦਾ ਛੱਡ ਖੜਾ ਕਰਕੇ ਆਪਾਂ ਗਏ ਨੇ, ਔਰ ਤੁਹਾਡੇ ਨੂੰ 5 ਗ੍ਰਾਮ ਮਾਰ ਦੂ, ਜੇ ਗ੍ਰਾਮ ਵੀ ਆ ਗਿਆ ਕੱਲ੍ਹ ਨੂੰ 2 ਵਜੂ 3 ਹੋ ਜੂ, ਹੌਲੀ ਹੌਲੀ ਕੰਮ ਵਧੀ ਜਾਊ। ਸੋ ਇਹਨਾਂ ਗੱਲਾਂ ਦਾ ਅਸੀਂ ਸ਼ੁਰੂ ਤੋਂ, ਮੈਂ ਜਦੋਂ ਦਾ ਸਰਪੰਚ ਬਣਿਆ ਸੀ ਬੜਾ ਨਗਰ 'ਤੇ ਇਸ ਗੱਲ ਤੋਂ ਬੜਾ ਖਿੱਚਿਆ ਸੀ, ਪਹਿਲਾਂ ਸ਼ਰਾਬ ਦੇ ਡੱਬੇ ਬੰਦ ਕੀਤੇ, ਸਿੱਧੂ ਨੇ ਸਾਰਾ ਮਗਰ ਭੱਜ ਭੱਜ ਕੇ ਸੀ ਇਸ ਚੀਜ਼ ਨੂੰ ਰੋਕਿਆ ਸੀ, ਪਰ ਹੁਣ ਚਿੱਟੇ ਨੂੰ ਤਾਂ ਲੋਕ ਨਸ਼ਾ ਹੀ ਮੰਨਣੋਂ ਹਟ ਗਏ। ਵੀ ਬਹੁਤ ਮਾੜੇ ਹਾਲਾਤ ਨੇ, ਜਿਹੜਾ ਤਾਂ ਕੋਈ ਉੱਦਮ ਨਾ ਕੋਈ ਕਾਰੋਬਾਰ ਚਲਾ ਦੂ ਉਹਦੇ ਪਿੱਛੇ ਗੈਂਗਸਟਰ ਲੱਗ ਜਾਂਦੇ ਨੇ, ਦੂਜਿਆਂ ਨੂੰ ਤਾਂ ਇਹ ਮਾਰ ਹੀ ਦੇਣਗੇ, ਜਿਹੜੇ ਵਿਚਾਲੇ ਨਿਰਾਸ਼ਾ 'ਚ ਨੇ ਅੱਧ ਵਿਚਾਲੇ ਨੇ ਉਹਨਾਂ ਨੂੰ ਨਸ਼ੇ ਰਾਹੀਂ ਮਾਰ ਦੇਣਗੇ। ਇਹ ਆਪਣੀ ਨਸਲ ਨੂੰ ਖਤਰਾ ਵੀਰੋ। ਫਿਰ ਮੈਂ ਜਦੋਂ ਬੋਲਦਾ ਕੋਈ ਨਾ ਕੋਈ ਫੇਸਬੁੱਕ ਤੋਂ ਬੁੱਧੀਜੀਵੀ ਇਹੋ ਜਿਹਾ ਬੋਲ ਜਾਂਦਾ, ਬਾਈ ਜੀ ਤੂੰ ਕੌਮਾਂਤਰੀ ਮੁੱਦਾ ਨਾ ਬਣਾਓ, ਮੈਂ ਕਿਹਾ ਭਰਾ ਮੇਰੇ ਅਸੀਂ ਆਪਦੇ ਮੁੱਦੇ ਆਪੇ ਸੰਭਾਲਣ ਜੋਗੇ ਹੈਗੇ ਹਾਂ, ਮੇਰੀਆਂ ਗੱਲਾਂ ਮੇਰੇ ਵਰਗਿਆਂ ਨਾਲ ਹੈ, ਜਿਹੜੇ ਵਿਦਵਾਨ ਨੇ ਉਹ ਆਪਦਾ ਪਰੇ ਰਹੋ, ਕਿਉਂਕਿ ਅਸੀਂ ਬਹੁਤੇ ਸਿਆਣੇ ਲੋਕ ਨਹੀਂ, ਸਾਡੀ ਗੱਲ ਸਾਡੇ ਵਰਗਿਆਂ ਨਾਲ ਹੈ, ਬਸ ਜੋ ਸਾਡੀ ਗੱਲ ਸਮਝਦਾ ਹੈ। ਅਸੀਂ ਕਿਸੇ ਵਿਦਵਾਨ ਨੂੰ ਕਿਸੇ ਨੂੰ ਟੌਂਚ ਨਹੀਂ ਕਰਦੇ, ਕਿਸੇ ਨੂੰ ਇਨਡਾਇਰੈਕਟਲੀ ਨਹੀਂ ਕਹਿੰਦੇ, ਕਿਸੇ ਬਹੁਤਾ ਜੇ ਕੋਈ ਬੰਦਾ ਭਾਈ ਧਰਮ ਦਾ ਜ਼ਿਆਦਾ ਗਿਆਨ, ਅਸੀਂ ਇਸ ਕਰਕੇ ਹਵਾਲਾ ਨਹੀਂ ਦਿੰਦੇ ਵੀ ਸਾਡੇ ਤੋਂ ਕੋਈ ਗਲਤੀ ਨਾ ਹੋਵੇ। ਚੁੱਪ ਕਰਨ ਤੋਂ ਪਹਿਲਾਂ ਸੰਗਤ ਤੋਂ ਮਾਫ਼ੀ ਮੰਗ ਕੇ ਜਾਂਦੇ ਵੀ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵੇ ਤਾਂ ਸਾਨੂੰ ਮਾਫ਼ ਕਰ ਦਿਓ, ਪਰ ਫਿਰ ਵੀ ਜਿਹੜੇ ਵਿੱਚੋਂ ਕਮੈਂਟ ਬੋਲਦੇ ਨੇ, ਜਿੱਦਾਂ ਮੈਂ ਪਹਿਲਾਂ ਗੱਲ ਕਰੀ ਸੀ ਉਹ ਪੱਗ ਬਾਰੇ, ਕਿਉਂਕਿ ਜਦੋਂ ਮੈਂ ਸਿੱਧੂ ਨੂੰ ਲੈ ਕੇ ਆਇਆ ਉੱਥੋਂ ਉਹ ਘਰੋਂ ਪਰਨਾ ਬਣ ਕੇ ਗਿਆ ਸੀ, ਮੈਂ ਸੁਭਾਗੀ ਗੱਲ ਕਹੀ ਵੀ ਯਾਰ ਪੱਗ ਕੀ ਹੁੰਦੀ ਹੈ ਨਾ, ਪੱਗ ਇੱਕ ਇੱਜ਼ਤ ਹੁੰਦੀ ਹੈ ਬੰਦੇ ਦੀ, ਵੀ ਜਦੋਂ ਕੋਈ ਬੰਦਾ ਵੀ ਅਸੀਂ ਪੱਗ ਲਾਹ ਕੇ ਲੈ ਗਏ ਆ, ਸਾਡਾ ਮਸਲਾ ਤਾਂ ਉਹ ਸੀਗਾ ਵੀ ਕਿਤੇ ਉਹ ਵੀ ਇਸ ਤਰ੍ਹਾਂ ਤਾਂ ਨਹੀਂ ਹੋਇਆ ਹੈ ਨਾ, ਅਸੀਂ ਜਦੋਂ ਉਹਦੇ ਜ਼ਖਮਾਂ 'ਤੇ ਵੀ ਕੋਈ ਪੱਟੀ ਬੰਨੀ ਹੋਈ ਸੀ, ਜਾਂ ਉਹਦੇ ਪਿੰਡੇ ਨਾਲ ਲਪੇਟਤੀ ਜਾਂ ਗੋਲੀਆਂ ਵਾਲੀ ਜਗ੍ਹਾ ਦੇ ਉੱਤੇ ਪਰਨਾ ਬੰਨਤਾ ਹੋਵੇ, ਇੱਦਾਂ ਵੀ ਕੁਛ ਨਹੀਂ ਮਿਲਿਆ, ਗੱਡੀ 'ਚੋਂ ਨਹੀਂ ਮਿਲਿਆ। ਮੈਂ ਸੁਭਾਅ ਕੀ ਗੱਲ ਪੁੱਛੀ ਇੱਥੇ ਵੀ ਜਿਹੜੀ ਆਪਾਂ ਨੂੰ ਚੰਗੀ ਨਹੀਂ ਲੱਗਦੀ, ਉਹਨੂੰ ਵੀ ਮੈਨੂੰ ਇੱਕ ਦੋ ਇੱਥੇ ਆਪਣਾ ਯਾਲੀ ਸਾਹਿਬ ਦੇ ਹਲਕੇ 'ਚੋਂ ਕੋਈ ਉਹਦੀ ਫੋਟੋ ਲੱਗੀ ਹੋਈ ਸੀ ਸ਼ਹਿਰੀ ਆਈ ਡੀ 'ਤੇ, ਬਾਈ ਜੀ ਨੂੰ ਕੌਮਾਂਤਰੀ ਮੁੱਦਾ ਨਾ ਬਣਾਓ, ਵੀ ਕੌਮਾਂਤਰੀ ਵਾਲੇ ਤਾਂ ਫਿਰ ਤੁਸੀਂ ਲਿਆ ਕੇ ਮੇਰੇ ਕੋਲ ਫੌਜ ਖੜੀ ਕਰ ਦਿਓਗੇ, ਤੁਹਾਡੇ ਪੱਲੇ ਕੀ ਹੈ, ਉੱਥੋਂ ਤਾਂ ਆਪਦੇ ਗਰੁੱਪ ਨਹੀਂ ਲੋਟ ਆਉਂਦੇ, ਤੁਸੀਂ ਮੇਰੀ ਕੀ ਮਦਦ ਕਰ ਦਿਓਗੇ, ਔਰ ਕਾਹਦੇ ਨਾਲ ਮੈਂ ਕੌਮਾਂਤਰੀ ਮੁੱਦਾ ਬਣਾ ਦੂੰ। ਮੈਂ ਸਿਰਫ ਆਪਦੇ ਬੇਟੇ ਦੀ ਸਿਰ ਦੀ ਪੱਗ ਦੀ ਗੱਲ ਕੀਤੀ ਹੈ ਵੀ ਮਾਰ ਤਾਂ ਦਿੱਤਾ, ਸਿਰ 'ਤੇ ਦਸਤਾਰ ਨਹੀਂ ਮਿਲੀ, ਮੈਂ ਖੁੱਲ੍ਹੇ 'ਚ ਕੇਸਾਂ ਨਾਲ ਉਹਨੂੰ ਚੱਕ ਕੇ ਲਿਆ ਗੱਡੀ 'ਚ, ਕੋਈ ਦੁਸ਼ਮਣ ਗਿਣਿਆ ਮਿਥਿਆ ਹੋਵੇ ਨਾ ਸਾਹਮਣੇ ਹੋਵੇ ਤਾਂ ਇੱਥੇ ਮੈਕ ਫੜਨ ਦੀ ਲੋੜ ਨਹੀਂ ਸੀ। ਮੇਰੇ ਨੂੰ ਮਰਵਾਇਆ ਗਿਆ ਔਰ ਮਰਵਾਉਣ ਵਾਲੇ ਪਰਦੇ ਦੇ ਪਿੱਛੇ ਨੇ, ਉੱਧਰ ਨੂੰ ਸਰਕਾਰ ਤੁਰਨਾ ਨਹੀਂ ਚਾਹੁੰਦੀ, ਮੈਂ ਇਹੀ ਗੱਲ ਵਾਰ ਵਾਰ ਕਹਿੰਦਾ। ਉਹਨਾਂ ਲੋਕਾਂ ਨੂੰ ਨੰਗਿਆ ਕਰੋ ਜਿਹਨਾਂ ਨੂੰ ਸਿੱਧੂ ਤੋਂ ਪ੍ਰੋਬਲਮ ਸੀ, ਸਿੱਧੂ ਨੇ ਦਿਲਬੇ ਦਾ ਸ਼ੋਅ ਕੀਤਾ, ਉਹ ਤੋਂ ਪਹਿਲਾਂ ਸਿੱਧੂ 'ਤੇ ਪਰਚਾ ਕੀਤਾ, ਪਰਚਾ ਕਾਹਦਾ ਕਰਦੇ ਹੈ, ਗਨ ਵਿੱਚ 5 ਗੋਲੀਆਂ ਤੇਰੇ 5 ਵੀਰਾਂ ਲਈ ਰੱਖੀਆਂ, ਇਹਦਾ ਗਾਣਾ ਸੀ ਸਾਬੀ ਭਿੰਡਰ ਦਾ, ਰਿਲੀਜ਼ ਕਿਹਨੇ ਕੀਤਾ, ਜੈੱਟ ਲਾਈਵ ਸਟੂਡੀਓ ਤੋਂ, ਸਿੱਧੂ ਦਾ ਨਾ ਕੋਈ ਲੈਣਾ ਨਾ ਕੋਈ ਦੇਣਾ ਪਰਚਾ ਸਿੱਧੂ। ਜੇ ਮੈਂ ਸਿੱਧੂ ਨੂੰ ਪੁੱਛਿਆ ਭਾਈ ਕਾਹਦੇ ਲਈ ਇਹ ਪਰਚਾ ਕਾਹਦਾ ਦਿੱਤਾ ਹੈ, ਤਾਂ 15 ਦਿਨ ਮੈਨੂੰ ਵੀਰੋ ਥਾਣੇ ਦੇ ਵਿੱਚ ਭਜਾਈ ਫਿਰੇ ਨੇ ਪੂਰੇ 15 ਦਿਨ, ਇੱਕ FIR ਦੀ ਨਕਲ ਲੈ ਲੈਂਦਾ ਸੀ ਤਾਂ ਧਾਰਾ 'ਚ ਵਾਧਾ ਕਰ ਦਿੰਦੇ ਸੀ, ਧਾਰਾ 'ਚ ਵਾਧਾ ਕੀਤਾ ਹੋਇਆ ਕੋਰਟ ਦੇ ਵਿੱਚ ਜਮਾਨਤ ਲੈਣ ਲਈ ਚਲਾ ਜਾਂਦਾ ਸੀ, ਧਾਰਾ ਤੋੜ ਦਿੰਦੇ ਸੀ। ਬਾਅਦ ਦੇ ਵਿੱਚ ਪਰਚਾ ਦੇਣ ਵਾਲੇ ਨੇ ਕਹਿਤਾ ਵੀ ਗਲਤ ਸੀ, ਉਹਦੀ ਇੱਕ DSP ਸਾਹਿਬ ਤੋਂ ਇਨਕੁਆਇਰੀ ਲਵਾਈ, ਇਨਕੁਆਇਰੀ ਕਾਹਦੀ ਲਵਾਉਣੀ ਸੀ ਜਦੋਂ ਸਾਡਾ ਕੋਈ ਮਸਲਾ ਹੀ ਨਹੀਂ, ਉਹਦੇ 'ਚ ਕੋਈ ਲੈ ਲੈਂਦੇ, ਉਹਨੂੰ ਫਾਈਲ ਕਰਤਾ। ਅੱਜ ਦੇ ਨਵੀਂ ਸਰਕਾਰ ਆਈ, ਸਾਡੇ ਮੰਤਰੀ ਸਾਹਿਬ ਦੇ ਰਾਹ 'ਚ ਆਉਂਦੇ ਨੇ, ਕਹਿਤਾ ਵੀ ਉਹਨੂੰ ਦੁਬਾਰਾ ਚਲਾਨ ਪੇਸ਼ ਕਰੋ।
ਉਹਦਾ ਚਲੋ ਦੁਨੀਆ ਤੋਂ ਚਲਾ ਗਿਆ। ਇੱਕ ਡਿਪਟੀ ਸਾਹਿਬ ਦੇ ਕੋਲੋਂ ਇਨਕੁਆਇਰੀ ਹੋ ਕੇ ਉਹਨੂੰ ਫਾਈਲ ਕਰਵਾਤਾ, ਇਹ ਬਿਲਕੁਲ ਫੇਕ ਸੀ, ਇਹਦਾ 'ਚ ਕੋਈ ਮਤਲਬ ਨਹੀਂ ਬਣਦਾ, ਇਹ 'ਤੇ ਪਰਚਾ ਨਹੀਂ ਹੁੰਦਾ। ਉਸ ਤੋਂ ਬਾਅਦ ਨਵੀਂ ਸਰਕਾਰ ਬਣਦਿਆਂ ਫਿਰ ਉਹਦਾ ਚਲਾਨ ਪੇਸ਼ ਕਰਨ ਦੇ ਹੁਕਮ ਆ ਗਏ ਸੀ। ਮੈਂ ਐਸ ਐਚ ਓ ਨੂੰ ਕਿਹਾ ਸੀ, ਇਹ ਤਾਂ ਫਾਈਲ ਕੀਤੀ ਹੋਈ ਹੈ, ਮੈਂ ਦਰਖਾਸਤ ਦਿੱਤੀ ਸੀਗੀ ਐਸ ਐਸ ਪੀ ਸਾਹਿਬ ਦੇ, ਉਹ ਕਹਿੰਦੇ ਨਹੀਂ ਜੀ ਹੁਕਮ ਚਲਾਨ ਦੇਵਾਂਗੇ। ਇਸ 'ਤੇ ਮੈਂ ਕਿਹਾ ਭਾਈ ਚਲਾਨ ਦੇ, ਇਹੋ ਜਿਹਾ ਕੁਛ ਤਾਂ ਵੀਰੋ ਸਾਡੀਆਂ ਲੋਕਤੰਤਰ ਦੀਆਂ ਸਰਕਾਰਾਂ ਦੇ ਵਿੱਚ ਹੋ ਰਿਹਾ, ਕਿਹੜੇ ਅਸੀਂ ਆਮ ਬੰਦੇ ਦੀ ਗੱਲ ਕਰਦੇ ਹਾਂ। ਜੇ ਕੋਈ ਚਾਰ ਪੈਸੇ ਦਾ ਜੁਗਾੜ ਕਰ ਲੈਂਦਾ, ਉਹਨੂੰ ਮਾਰਨ ਦੀਆਂ ਤਿਆਰੀਆਂ ਕਰ ਲੈਂਦੇ ਨੇ, ਅਤੇ ਉਹੋ ਜਿਹਾ ਖੌਫ ਪੈਦਾ ਕਰਤਾ ਵੀ ਸਾਰੇ ਬਾਹਰ ਨੂੰ ਤੁਰੇ ਜਾਂਦੇ। ਇੱਥੇ ਕੋਈ ਬਾਜਵਾ ਸਿੱਧੂ ਜਾਂ ਕੋਈ ਬਰਾੜ ਆ ਕੇ ਡੀ ਸੀ ਨਹੀਂ ਲੱਗਦਾ, ਆਪਾਂ ਤੋਂ ਤਾਂ ਵਿਹਲਾ ਕਰਾਉਣਾ ਵੀਰ, ਉਹ 5 ਸਾਲਾਂ 'ਚ ਕਰਦੇ, ਉਹ 10 'ਚ ਕਰਦੇ। ਆਈਲੈਟਸ ਕਰਕੇ ਕਰੋ ਦਿਹਾੜੀ, ਟਰੱਕ ਚਲਾਓ ਬੈਸ, ਅਤੇ ਸਾਡਾ ਤੁਸੀਂ ਹੋ ਰਿਹਾ ਰੇ ਦੇ ਵਿੱਚ ਲਾਉਂਸ ਨੇ ਕਹਿਤਾ ਵੀ ਹਾਂ ਸਿੱਧੂ ਮੈਂ ਮਾਰਿਆ, ਜੱਗੂ ਕਹਿੰਦਾ ਜੀ ਹਾਂ ਤਿੰਨ ਬੰਦੇ ਮੇਰੇ ਸੀ ਮੈਂ ਮਾਰਿਆ। ਮੰਨ ਗਏ ਇੱਥੇ ਆ ਕੇ, ਪਰ ਜੱਗੂ ਦੀ ਭੈਣ ਜਿਹੜੀ ਵਕੀਲ ਹੈ ਉਹ ਕਹਿੰਦੀ ਹੈ ਮੈਂ ਤਿਹਾੜ ਜੇਲ੍ਹ ਦੀਆਂ ਜਿਹੜੀਆਂ ਕਾਲ ਆ ਉਹਨੂੰ ਰਿਜ਼ਰਵ ਕਰਾਉਣੀ ਆ, ਮੈਂ ਕਢਾਉਣੀ ਆ ਕਾਲਾਂ, ਉੱਥੋਂ ਤਾਂ ਫੋਨ ਹੀ ਨਹੀਂ ਹੋਇਆ, ਉੱਥੇ ਜਾ ਕੇ ਬਰੀ ਹੋ ਜਾਣਗੀ। ਮੈਂ ਗੌਰਮੈਂਟ ਤੋਂ ਪੁੱਛਦਾ, ਤੁਸੀਂ ਕਹਿੰਦੇ ਹੋ ਵੀ ਇਹ ਲਾਰੈਂਸ ਨੇ ਅਤੇ ਜੱਗੂ ਨੇ ਮਾਰਤਾ, ਜੱਗੂ ਨੂੰ ਸਜ਼ਾ ਦੇ ਦਿਓਗੇ? ਚਲੋ ਤੁਹਾਡੀ ਗਲਤੀ ਮੰਨ ਲੈਂਦੇ ਹਾਂ, ਨਹੀਂ ਦੇਣਗੇ। ਇੱਥੇ ਸਾਡੇ ਅੱਖਾਂ 'ਚ ਘੱਟਾ ਪਾਤਾ, ਅੱਜ ਸਾਲ ਨੂੰ ਟਰਾਇਲ ਉੱਥੇ ਚਲਾ ਜਾਵੇ, ਉੱਥੇ ਕਹਿਣਗੇ ਜੀ ਤਿਹਾੜ ਜੇਲ੍ਹ ਵਰਗੀ ਤਾਂ ਸੁਰੱਖਿਅਤ ਜੇਲ੍ਹ ਹੀ ਨਹੀਂ ਕੋਈ, ਇੱਥੇ ਤਾਂ ਫੋਨ ਦੀ ਕੀ ਗੱਲ ਕਰਦੇ ਹੋ, ਇੱਥੇ ਤਾਂ ਪਿੰਦਾ ਭਰ ਨਹੀਂ ਮਾਰ ਸਕਦਾ, ਫੋਨ ਕਿਵੇਂ ਕਰ ਲੂਗਾ ਕੋਈ, ਮਿੱਟੀ ਘੱਟੇ ਬਣ। ਆਹ ਸਾਡੇ ਮੁਲਕ ਦਾ ਜਸਟਿਸ ਹੈ, ਇਹ ਬੜਾ ਹਾਈ ਪ੍ਰੋਫਾਈਲ ਕੇਸ ਹੈ, ਸਾਰੇ ਜੱਜ ਸਾਹਿਬਾਨ ਵੀ ਅਸੀਂ ਰੋਜ਼ ਮਿਲਕਦੇ ਹਾਂ, ਸਾਡੀਆਂ ਫਰਿਆਦਾਂ ਸੁਣ ਲਓ ਜਨਾਬ, ਸੁਣ ਲਓ, ਅਸੀਂ ਵੀ ਤੁਹਾਡੇ ਪਰਿਵਾਰਾਂ ਵਰਗੇ ਹੀ ਹਾਂ, ਸਾਡੇ ਘਰ ਉੱਜੜੇ ਨੇ, ਸਾਡੀ ਗੱਲ ਸੁਣ ਲਵੋ। ਅਸੀਂ ਸਰਕਾਰ ਤੋਂ ਕੁਛ ਨਹੀਂ ਮੰਗਿਆ, ਨਾ ਸਰਕਾਰ ਦੀ ਮਸ਼ੀਨਰੀ ਯੂਜ਼ ਕੀਤੀ, ਅਸੀਂ ਆਪੇ ਪੜ੍ਹੇ, ਆਪੇ ਫੀਸਾਂ ਭਰੀਆਂ, ਅਸੀਂ ਆਪੇ ਦੇਸ਼ਾਂ ਵਿਦੇਸ਼ਾਂ ਨੂੰ ਕਰਜ਼ੇ ਲੈ ਕੇ ਗਏ, ਜੇ ਕਾਮਯਾਬ ਹੋ ਗਏ ਫਿਰ ਤੁਸੀਂ ਸਾਡੇ ਮਗਰ ਗੈਂਗਸਟਰ ਲਾਤੇ, ਕੀ ਕਸੂਰ ਸੀ ਸਾਡਾ? ਹੁਣ ਜਦੋਂ ਕਸੂਰ ਪੁੱਛਦੇ ਹੈ, ਹੁਣ ਕਸੂਰ ਲੱਭਣ ਦੀਆਂ ਕਵਾਇਦ ਸ਼ੁਰੂ ਹੋ ਗਈ। ਹੁਣ ਤੁਸੀਂ ਦੇਖੋਗੇ ਮਹੀਨੇ ਦੋ ਮਹੀਨਿਆਂ 'ਚ ਇਹ ਏਜੰਸੀਆਂ ਕਹਿ ਦੇਣਗੀਆਂ ਜੀ ਇਹ ਤਾਂ ਗੈਂਗਵਾਰ ਦਾ ਹਿੱਸਾ ਸੀ, ਇਹ ਤਾਂ ਸਿੱਧੂ ਦਾ ਵਿਆਹ ਕਰੋਪਣਾ ਸੰਬੰਧ ਜੋੜ ਦੇਣਗੇ ਤੁਹਾਡੇ ਸਾਹਮਣੇ ਹੀ। ਜਦ ਕਿ 5 ਮਹੀਨੇ ਹੋ ਗਏ, ਸਿੱਧੂ ਦਾ ਫੋਨ ਵੀ ਪੁਲਿਸ ਦੀ ਕਸਟਡੀ 'ਚ ਹੈ, ਅਮੈਰੀਕਾ ਤੋਂ ਉਹਦਾ ਲੋਕ ਵੀ ਖਿਲਾ ਲਿਆ, ਸਾਰਾ ਚੈੱਕ ਵੀ ਕਰ ਲਿਆ ਡਾਟਾ ਉਹਦਾ, ਇੱਕ ਵੀ ਕਾਲ ਨਹੀਂ ਆਈ। ਲਾਸਟ ਵਾਲੇ ਦਿਨ 'ਚ 2 ਕਾਲਾਂ ਹੋਈਆਂ, ਉਹਦੀ ਵੀ ਜਿਹੜੀ ਹੈ ਫੋਟੋ ਕਾਪੀ ਮਿਲ ਗਈ ਹੈ। ਜੇ ਸਾਲ ਭਰ ਸਿੱਧੂ ਫੋਨ ਚਲਾਉਂਦਾ ਤਾਂ ਕਦੇ ਵੀ ਕਿਸੇ ਗੈਂਗਸਟਰ ਨਾਲ ਗੱਲ ਨਾ ਕਰੇ, ਜਿਹੜੇ ਬੰਦੇ ਦਾ ਕਿੱਤਾ ਹੀ ਹੋਵੇ ਤਾਂ ਉਹ ਕਿਵੇਂ ਸਾਰ ਲੂਗਾ ਮਾੜੇ ਕੰਮ ਬਿਨਾਂ। ਤਾਂ ਕਿਹਦੇ 'ਤੇ ਹੈ ਜਿਹੜੇ ਕਹਿੰਦੇ ਹੈ ਅਕਾਲੀ ਆਗੂ ਸੀਗਾ, ਮੈਂ ਆਪਣੇ ਦਾ ਵੈਪਨ ਛੱਡ ਕੇ ਗਿਆ ਆਪਣਾ, ਕੱਲ ਨੂੰ ਪਤਾ ਕਿਹੋ ਜਿਹਾ ਕੁਛ ਨਾਮ ਹੈ, ਇੱਕ ਦਿਨ ਜ਼ਿਕਰ ਆਇਆ ਬਾਈ ਜੀ ਉਹਦਾ, AK-47 ਬੰਦੇ ਤੋਂ ਫੜੀ ਗਈ ਹੋਵੇ, ਇੱਥੇ 72-73 ਤੋਂ ਫੜੀ ਹੁੰਦੀ, ਪੁਲਿਸ ਨਹੁੰ ਪੱਟ ਦਿੰਦੀ ਹੈ ਜਮੂਰਾ ਨਾਲ, ਮੁੜ ਕੇ ਉਹਦਾ ਜ਼ਿਕਰ ਨਹੀਂ ਆਇਆ, ਮੇਰਾ ਖਿਆਲ ਉਹ ਜ਼ਮਾਨਤ ਵੀ ਕਰਾ ਗਿਆ। ਸੋ ਕਾਨੂੰਨ ਕਿਹਦੇ ਲਈ ਹੈ? ਸਾਡੇ ਲਈ ਹੈ। ਜੇਲ੍ਹਾਂ ਕਿਹਦੇ ਲਈ ਹੈ? ਸਾਡੇ ਲਈ ਹੈ। ਇਹ ਸਿਸਟਮ ਸਰਕਾਰਾਂ ਦੇ ਉੱਤੋਂ ਦੀ ਭਾਰੂ ਪੈ ਗਿਆ, ਇਹ ਤਸਕਰੀ ਵੀ ਕਰਦੇ ਹੈ, ਜਿਹੜਾ ਬੰਦਾ ਅੜਿੱਕਾ ਬਣਦਾ ਉਹਨੂੰ ਮਾਰ ਦਿੰਦੇ ਹੈ, ਜਿਹੜਾ ਸੱਚ ਬੋਲਦਾ ਉਹਨੂੰ ਮਾਰ ਦਿੰਦੇ ਹੈ। ਬੜੀ ਵੱਡੀ ਚਿੰਤਾ ਵਾਲੀ ਗੱਲ ਆ ਵੀਰੋ, ਮੇਰੀ ਗੱਲ ਸੁਣ ਲਓ, ਜਿਹੜਾ ਮੈਂ ਭਾਸ਼ਣ ਕਰਦਾ, ਤੁਸੀਂ ਇਹਨੂੰ ਇਹ ਨਾ ਸਮਝ ਲਓ ਵੀ ਮੈਂ ਆਪਦੇ ਮੁੰਡੇ ਦਾ, ਮੇਰਾ ਮੁੰਡਾ ਵਾਪਸ ਨਹੀਂ ਆਉਣਾ,
ये गल क्लीयर कर दिया, मेरा उजड़िया बसदा नहीं, मैं चाहे 10 धरने दे ला, मैं चाहे 1000 धरने दे ला, मैं गल करदा इन्हां सिद्धुआं दी जिहड़े पटके बन्नी बैठे ने, जे ये बचाउणे आ कल नूं तां सख्त फैसले ले लिओ। नहीं वीरो गिनती करन ते आ, कसाई दे बाहर एक जे बकरा पुट्ठा लमकाया पिया हुंदा ना तां दो घा भी खाई जांदे हुंदे ने बाहरले पासे, वी अपनी कहड़ा वारी आउणी है, आई तो पता लगूगा। तुसीं वेखा ही है तरन तारन दे विच मूंह ते कपड़ा नहीं बन्ने, अगले ने दुकान च बड़े ठा ठा करके मार के चले गए। वो कहने मूंह ढकने वाली की गल है, समझ जान पहचान होण दे, ऐड होण दे, पता लगू भी फलाने ने मारी है गोली, कल नूं फरौतियां नहीं लैणियां। साडी जिहड़ी जिंदगी है वो तो एक इंक्रीमेंट ने, वो गैंगस्टरां दे लगदे है, जिवें कि मुलाजम नूं तरक्की मिलदी ना साल बाद, इहनां नूं कतल तों बाद मिलदी है। फिर मैनूं कह दिंदे आ तुसीं गलत बोल जांदे जी गोली, मैं कहना भी गोली दा हल गोली है। मैं अज भी कहना, मेरे पुत नूं किसे ने पुछिया सी फायर करन तों पहलां छाणी वांगू विनता नूं, तां इहनां नूं क्यों पुछिया जांदा, ये गल ते मैं अज भी कह वां। इहनां दे मनुखी अधिकार है, साडे है नहीं। ये सरकार दे टैक्स चोरी करदे आ, असीं सरकार दा खजाना भरदे आ, दसो कित्थे गल आ गई। ओ किहड़ा किहड़ा उद्यमी कल नूं कारखाना ला लू पंजाब च, आ के किहड़ा आ के इत्थे कम कर लू। सो आह दिल दीआं गल्लां सी वीरो, कोई आपां बुलारे नहीं, जो हो रहा उह तुहाडे सामने रखता, लड़ाई इह आपां नूं लड़नी पऊ। ਆਪਾਂ ਮਹੀਨੇ ਵੀ ਇਹਨਾਂ ਦਾ ਹੋਰ ਟਾਈਮ ਦਿੰਦੇ ਹਾਂ, ਅਫਸਰਾਂ ਨੂੰ ਮਿਲਾਂਗੇ ਇੱਕ ਵਾਰੀ ਆਪਦਾ ਦੁੱਖ ਲਿਆ ਕੇ ਫਿਰ ਇਹਨਾਂ ਦੇ ਰੱਖਾਂਗੇ, ਨਹੀਂ ਫਿਰ ਉਹ ਤੋਂ ਬਾਅਦ ਸੜਕ 'ਤੇ ਹੈ, ਹੋਰ ਕੋਈ ਆਪਣੇ ਕੋਲ ਹੱਲ ਹੀ ਨਹੀਂ। ਫਿਰ ਸਾਰਾ ਦਸੰਬਰ ਆਪਾਂ ਬੈਠਾਂਗੇ ਕਿਤੇ ਨਾ ਕਿਤੇ, ਜਿਵੇਂ ਕੋਈ ਅਗਲਾ ਪ੍ਰੋਗਰਾਮ ਉੱਥੋਂ ਮੈਂ ਨਵੰਬਰ ਦੇ ਲਾਸਟ ਵੀਕ ਦੇ ਵਿੱਚ ਆਪਾਂ ਕੋਈ ਕਰਾਂਗੇ, ਅਗਲੀ ਪਲਾਨਿੰਗ ਵੀ ਕੀ ਬਣਦਾ, ਜੇ ਕੋਈ ਆਪਣੀ ਗੱਲ ਨਾ ਸੁਣੀ ਪਹਿਲਾਂ ਕੋਸ਼ਿਸ਼ ਕਰੂੰਗਾ, ਜਾਊਂਗਾ ਸਾਰਿਆਂ ਕੋਲ ਫਿਰ ਵੀ ਕਰਦੇ ਹਾਂ ਕੁਛ ਕਿ ਨਹੀਂ ਕਰਦੇ। ਜੇ ਇਹਨਾਂ ਨੇ ਆਹੀ ਮਿੱਟੀ ਘੱਟੇ 'ਚ ਗੱਲਾਂ ਪਾਉਣ ਦੀਆਂ ਜਾਰੀ ਰੱਖੀਆਂ ਤਾਂ ਫਿਰ ਆਪਣੀ ਵੀ ਇੱਜ਼ਤ ਦਾ ਸਵਾਲ ਹੀ, ਆਪਾਂ ਵੀ ਰਹਿ ਕੇ ਕੀ ਕਰਨਾ। ਇਹਨਾਂ ਕਹਿੰਦਾ ਹੋਇਆ ਕੁਛ ਸ਼ਬਦ ਵੱਧ ਘੱਟ ਕਹਿ ਗਿਆ ਹੋਇਆ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭੱਟੀ ਜੀ ਸਾਹਿਬ ਨੂੰ ਮਿਲਣਾ ਆਪਣਾ DGP ਸਾਹਿਬ ਨੂੰ, ਹਾਂਜੀ, ਉਹਦੇ ਸੰਬੰਧਿਤ ਸੀਗੀ। ਬਾਕੀ ਜਿੰਨੇ ਆਪਾਂ ਤਲਖੀਆਂ ਕੱਲ੍ਹ ਜਤਾਈਆਂ ਸੀ ਵੀ ਇਹ ਹੋਣਾ ਚਾਹੀਦਾ, ਆਪਾਂ ਉਹਨੇ ਧਿਆਨ 'ਚ ਲਿਆ ਤੀਆਂ, ਉਹਨਾਂ ਕਹਿੰਦੇ ਵੀ ਇਹਨਾਂ ਨੂੰ ਅਸੀਂ ਡਿਸਕਸ ਕਰਕੇ ਤੁਹਾਨੂੰ ਸਾਰਿਆਂ ਦਾ ਹੱਲ ਲੱਭਾਂਗੇ, ਜੋ ਜੋ ਆਪਾਂ ਕਿਹਾ। ਹਾਂਜੀ, ਹਰ ਵਾਰ ਭਰੋਸਾ ਜਤਾਇਆ ਜਾਂਦਾ, ਫਿਰ ਵੀ ਜਿਹੜੀ ਕਾਰਵਾਈ ਹੈ ਉੱਥੇ ਹੀ ਖੜੀ ਰਹਿੰਦੀ ਹੈ, ਕੀ ਕਹਿਣਾ ਚਾਹੋਗੇ? ਦੇਖੋ, ਉਮੀਦ ਤਾਂ ਇਹੀ ਕਰਦੇ ਹਾਂ ਵੀ ਇੱਥੇ ਅਮਲ ਵਧੀਆ ਹੋਊਗਾ, ਪਰ ਹੁਣ ਅੱਗੇ ਸਰਕਾਰ ਅਤੇ ਅਫਸਰਾਂ ਦੇ ਉੱਤੇ ਨਿਰਭਰ ਕਰਦਾ। ਮਾਨ ਸਾਹਿਬ ਕਹਿੰਦੇ ਆ ਵੀ ਸਾਰੇ ਜਿਹੜੇ ਦੋਸ਼ੀ ਨੇ ਫੜ ਲਏ, ਮਾਨ ਸਾਹਿਬ ਨੇ ਵੀ ਅੱਜ ਬਿਆਨ ਦਿੱਤਾ ਗਾ ਵੀ ਸਾਰੇ ਦੋਸ਼ੀ ਫੜ ਲਏ, ਦੋ ਰਹਿੰਦੇ ਨੇ ਉਹਨਾਂ ਨੂੰ ਵੀ ਫੜਿਆ ਜਾਊਗਾ, ਕੀ ਕਹਿਣਾ ਚਾਹੁੰਦੇ? ਉਹ ਤਾਂ ਅਸੀਂ ਪਹਿਲੇ ਆਪ ਹੀ ਖੁਦ ਹੀ ਕਹੀ ਜਾਂਦੇ ਵੀ ਜਿਹੜੇ ਫਿਜੀਕਲ ਅਸਾਲਟ ਵਾਲੇ ਉਹ ਤਾਂ ਫੜੇ ਗਏ, ਸਾਡੀ ਜਿਹੜੀ ਮਨਸ਼ਾ ਅੰਦਰਲੀ ਉਹ ਇਹ ਹੈ ਵੀ ਮਾਸਟਰ ਮਾਇੰਡ ਕਰਵਾਇਆ ਕਿੰਨਾ ਨੇ, ਸਾਡਾ ਸਵਾਲ ਉੱਧਰ ਨੂੰ ਜਾਂਦਾ ਹੈ, ਉਹ ਤਾਂ ਫੜੇ ਗਏ, ਉਹਨਾਂ ਲਈ ਤਾਂ ਅਸੀਂ ਖੁਦ ਵੀ ਸਹਿਮਤ ਹਾਂ ਇਸ ਗੱਲ ਲਈ। ਜੇ ਬਿਲਕੁਲ ਹੀ ਭਾਈ ਮੁਕਰਨਗੇ ਇਸ ਗੱਲ ਤੋਂ ਕੋਈ ਆਪਣੇ ਪੱਲੇ ਫਿਰ ਨਹੀਂ ਪਊਗੀ, ਫਿਰ ਉਹ ਗੱਲ ਹੁਣ ਕੀ DGP ਸਾਹਿਬ ਨੂੰ ਤੁਸੀਂ ਮਿਲੋਗੇ ਦੁਬਾਰਾ ਜਾਂ IG ਸਾਹਿਬ ਘਰੇ ਦੱਸ ਤਸੱਲੀ ਕਰਾ ਕੇ ਵੀ ਨਹੀਂ ਮਿਲ ਧਿਆਨ 'ਚ ਲਿਆਂਦੀ ਹੈ, ਜੇ ਉਹਨੂੰ ਟਾਈਮ ਦਵਾ ਤਾਂ ਜ਼ਰੂਰ ਮਿਲ ਕੇ ਆਊਂਗਾ। ਹੁਣ ਕੀ ਕਿਹਾ ਗਿਆ ਤੁਹਾਡਾ, ਕੀ ਗੱਲਬਾਤ ਹੋਈ ਆ ICIG ਸਾਹਿਬ? ਗੱਲਬਾਤ ਉਹੀ ਹੈ ਜੀ, ਮਤਲਬ ਹੁਣ ਮੈਂ ਉਹ ਸੁਣਵਾਈ ਨੇਮ ਨਹੀਂ ਦੱਸ ਸਕਦਾ ਵੀ ਜਿਹੜੀ ਜਿਵੇਂ ਜਿਵੇਂ ਜੋ ਸਾਡੀਆਂ ਮਨ ਦੇ ਵਿੱਚ ਵਹਿਮ ਭਰਮ ਸੀਗੇ, ਜਿਵੇਂ ਮੈਂ ਕੱਲ੍ਹ ਸੰਡੇ ਨੂੰ ਬੋਲਿਆ ਉਹਦੇ ਵੀ ਉਹਨਾਂ ਦੇ ਰਿਗਾਰਡਿੰਗ ਸਾਰੀ ਗੱਲ ਕੀ ਜਾਂਚ ਦੇ ਲਈ ਵੀ ਦੁਬਾਰਾ ਕੋਈ ਗੱਲ ਹੋਈ ਹੈ ਵੀ ਦੁਬਾਰਾ ਜਾਂਚ, ਜਿਸ ਤਰ੍ਹਾਂ ਕੱਲ੍ਹ ਸਵਾਲ ਉਠਾਏ ਸੀ ਵੀ ਜਾਂਚ ਦੇ ਵਿੱਚ ਜਿਵੇਂ CI ਦੁਬਾਰਾ ਜਿਵੇਂ ਕੋਈ ਆਪਾਂ ਪ੍ਰਿਤਪਾਲ ਦੇ ਉੱਤੇ ਸਵਾਲ ਖੜੇ ਕਰਦੇ ਹਾਂ, ਜਦੇ ਵੀ ਜੇ ਜਿਹੜੀ ਕੋਈ ਉਹਨੇ ਕੋਈ ਕਮੀ ਪੇਸ਼ੀ ਛੱਡੀ ਉਹਨੂੰ ਦੁਬਾਰਾ ਬਾਚੋ, ਇਹਦੇ ਬਾਰੇ ਵੀ ਗੱਲ ਨੂੰ ਵੀ ਲਿਆਂਦਾ ਜਾਵੇਗਾ ਇੱਥੇ ਮਾਨਸਾ, ਨੂੰ ਮਾਨਸਾ ਲਿਆਂਦਾ ਜਾਵੇਗਾ, ਲੱਗਦਾ ਕਿਤੇ ਹੋਰ ਉਹਦੀ ਜਾਂਚ ਕਿਵੇਂ? ਨਹੀਂ ਉਹਦੇ ਬਾਰੇ ਦੀਪ ਕਟੀਨੂ ਤੋਂ ਤਾਂ ਮੈਂ ਮੇਰਾ ਕੋਈ ਡਾ ਖਾਸ ਉਹਦੇ ਪ੍ਰਤੀ ਜਵਾਬ ਹੈ ਨਹੀਂ ਸੀ, ਹੋਰ ਟੀਨੂ ਹੀ ਬਹੁਤ ਨੇ ਜਿਹੜੇ ਆਪਾਂ ਕਰਾਉਣੇ ਆ। DGP ਸਾਹਿਬ ਨਾਲ ਗੱਲ ਕਰਾਈ ਹੈ ਵੀ ਇਹ ਤੋਂ ਪੁੱਛਿਆ ਜਾਵੇ, ਇਹਦੇ ਤੋਂ ਗੱਲ ਨਿਕਲ ਸਕਦੀ ਹੈ, ਇਹ ਤੋਂ ਮਤਲਬ ਹੈ ਨਾ ਉਹਨਾਂ ਨੂੰ ਵੀ ਘੱਟੋ ਘੱਟ ਆਪਾਂ ਇਨਵੈਸਟੀਗੇਸ਼ਨ ਦੇ ਘੇਰੇ 'ਚ ਤਾਂ ਲੈ ਕੇ ਆਈਏ।
उम्मीद करना भी होगा बाकी अगे इन्होंने दसना भी होंगे कि नहीं होंगे जेड़े एक्शन की गल की कही गई सी की लगता भी जे महीने के अंदर नहीं आता तो कोई एक्शन जो सामने आऊगा परिवार वालों एक्शन का अपने को धरने मुजहरे होंगे फिर कोई देख लेंगे जो कोई नहीं हिसाब जाऊगी वही जी गल डीजीपी साहब नाल भी गल कराई है थोड़ी नहीं अज हो किसी और जिमें करके हो नहीं सकी हो जाऊगी कोई गल मिल भी लवेंगे कोई गल जिमें ही सिद्धू परिवार सख्त रुख अपना कोई ना कोई अधिकारी पहुँचता उस तो बिना कोई अधिकारी नहीं पहुँचता जी की कहना चाहूँगा देखो जो रोए बिना तो माँ भी दुध नहीं दिंदी चीक तो मारनी पैंदी है फिर तुसीं भी सियाणे हो चल बस बहुत हर तरह की खबर सब तो पहला वेखन लई सबसक्राइब करो चैनल काशी टीवी हर अपडेट का संकेत मिलता रहे दबाओ बैल आइकन लाइक करो फेसबुक पेज काशी टीवी।